सिविल अस्पताल में कार्यरत एसएमओ डॉक्टर भूपेंद्र सिंह ने कहा कि कोविड 19 को देखते हुए जिस प्रकार तेजी से मरीजों की संख्या बढ़ रही है, उन्होंने कहा कि मेरी अपील है कि जिन जिन किसी को भी बुखार महसूस होता हो वो अपना कोरोना का टेस्ट जरूर करवाएं ताकि पता चल सके कि उन्हें कोरोना की कोई समस्या है या नहीं। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਉਸ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੇ ਕੇਸਿਸ ਉਹ ਸਰਚ ਆ ਰਹੀ ਹੈ, ਕਾਫੀ ਜ਼ਿਆਦਾ ਕੇਸਿਸ ਵੱਧ ਰਹੇ ਹਨ। ਇਸੇ ਤਰੀਕੇ ਨਾਲ ਪਠਾਨਕੋਟ ਦੇ ਵਿੱਚ ਵੀ ਰੋਜ਼ ਦੇ ਤਕਰੀਬਨ 50 ਤੋਂ ਹਮੇਸ਼ਾ ਹੀ ਉੱਪਰ ਕੇਸਿਸ ਆ ਰਹੇ ਹੈ ਔਰ ਸਾਡੇ ਕੋਲ ਹਾਲੇ ਤੱਕ ਜਿਹੜੇ ਹੈਗੇ ਤਕਰੀਬਨ 1250 ਤੋਂ ਉੱਪਰ ਜਿਹੜੇ ਪੋਜ਼ਿਟਿਵ ਕੇਸਿਸ ਆ ਰਹੇ ਹਨ, ਕਿਉਂਕਿ ਜਿਹਨਾਂ ਦੇ ਵਿੱਚੋਂ ਵੀ ਕੋਈ 400 ਪਲੱਸ ਜਿਹੜੇ ਕੇਸਿਸ ਉਹ ਐਕਟਿਵ ਨੇ। ਕੁਛ ਉਹਨਾਂ 'ਚੋਂ ਹੋਮ ਆਈਸੋਲੇਟ ਕੀਤੇ ਗਏ ਨੇ, ਕੁਛ ਚਿੰਤਪੁਰਨੀ ਚਾਰ, ਕੁਛ ਮੌਕੇ ਮੌਕੇ ਹੋਸਪਿਟਲ ਦੇ ਵਿੱਚੋਂ, ਕੁਛ ਆਰਮੀ ਦੇ ਵੀ ਸਾਡੇ ਕੇਸਿਸ ਆਏ ਨੇ ਔਰ ਡੈਥ ਜਿਹੜੀ ਹੈ ਸਾਡੇ ਕੋਲ ਹਾਲੇ ਅਨਫੋਰਚੁਨੇਟਲੀ 23 ਇੰਚ ਹਾਲੇ ਤੱਕ ਹੋ ਚੁੱਕੀ ਹੈ ਜਿਹੜੀਆਂ ਕਿ ਸਾਡੀਆਂ ਰਜਿਸਟਰਡ ਹੈਗੀ। ਮੈਂ ਜਿਵੇਂ ਕਿ ਹੁਣ ਜਿਹੜਾ ਕੋਈ ਲੋਕਡਾਊਨ ਖੁੱਲ੍ਹ ਰਿਹਾ ਪਰਦਾ, ਅਤੇ ਮੈਂ ਲੋਕਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਪਲੀਜ਼ ਇੱਕ ਤਾਂ ਸੋਸ਼ਲ ਡਿਸਟੈਂਸ ਬਣਾ ਕੇ ਰੱਖੋ, ਜਿਹਦੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। 2 ਮੀਟਰ ਤੋਂ ਲਾਗੇ ਕਿਸੇ ਦੇ ਵੀ ਨਾ ਹੋ, ਚਾਹੇ ਤੁਹਾਡਾ ਖਾਸ ਦੋਸਤ ਹੋਵੇ। ਇਸ ਤੋਂ ਇਲਾਵਾ ਮਾਸਕ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਹਰ ਵੇਲੇ ਪਾ ਕੇ ਰੱਖੋ ਔਰ ਪ੍ਰੋਪਰ ਪਾ ਕੇ ਰੱਖੋ। ਇਹ ਨਹੀਂ ਹੈਗਾ ਕਿ ਮੈਂ ਬਹੁਤ ਜ਼ਿਆਦਾ ਦੇਖਿਆ ਕਿ ਮੂੰਹ ਕਵਰ ਕੀਤਾ ਹੁੰਦਾ, ਨੱਕ ਨਹੀਂ ਕਵਰ ਕੀਤਾ ਹੁੰਦਾ ਜਾਂ ਟੁੱਡੀ ਉੱਤੇ ਲਗਾਇਆ ਹੁੰਦਾ। ਪਲੀਜ਼ ਇਸ ਤਰ੍ਹਾਂ ਨਾ ਕਰੋ, ਪ੍ਰੋਪਰ ਮਾਸਕ ਪਾ ਕੇ ਰੱਖੋ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਕਿ ਵਾਰ ਵਾਰ ਜਿਹੜੀ ਹੈਂਡ ਵਾਸ਼ਿੰਗ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਅਗਰ ਸਪੋਜ਼ ਕਰ ਲਓ ਹੈਂਡ ਵਾਸ਼ਿੰਗ ਲਈ ਤੁਹਾਡੇ ਕੋਲ ਪਾਣੀ ਨਹੀਂ ਮਿਲਦਾ ਤਾਂ ਤੁਸੀਂ ਸੈਨੀਟਾਈਜ਼ਰ ਯੂਜ ਕਰ ਸਕਦੇ ਹੋ। ਔਰ ਇਸ ਤੋਂ ਜਿਹੜਾ ਬਾਕੀ ਜਿਸ ਤਰ੍ਹਾਂ ਮੈਂ ਕਹਿੰਦਾ ਕਿ ਜਿਹੜੀ ਸੋਸ਼ਲ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਉਹ ਘੱਟ ਕਰੋ, ਉਦੋਂ ਹੀ ਬਾਹਰ ਨਿਕਲੋ ਜਦੋਂ ਜ਼ਰੂਰੀ ਕੰਮ। ਬਹੁਤ ਜ਼ਿਆਦਾ ਮੈਂ ਵਾਰ ਵਾਰ ਇਸ ਚੀਜ਼ ਦੀ ਰਿਕੁਐਸਟ ਕਰ ਰਹੇ, ਸਾਰੇ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਅਗਰ ਕਿਸੇ ਨੂੰ ਕੋਈ ਵੀ ਸਿੰਪਟਮ ਹੁੰਦਾ ਤਾਂ ਪਲੀਜ਼ ਆ ਕੇ ਟੈਸਟ ਜ਼ਰੂਰ ਕਰਵਾਓ। ਜਿਹੜੀਆਂ ਸੀਰੀਅਸ ਕੰਪਲੀਕੇਸ਼ਨਸ ਕੋਵਿਡ ਦੀਆਂ ਹੋ ਰਹੀਆਂ ਉਹ ਜ਼ਿਆਦਾਤਰ 7-8 ਦਿਨ ਤੋਂ ਬਾਅਦ ਹੋ ਰਹੀ ਹੈ। 8-14 ਡੇਜ਼ ਦੇ ਵਿੱਚ ਜ਼ਿਆਦਾ ਜਿਹੜੇ ਸੀਰੀਅਸ ਹੁੰਦੇ ਨੇ ਪੇਸ਼ੈਂਟ, ਇੱਕ ਤਾਂ ਆਕਸੀਜਨ ਸੈਚੂਰੇਸ਼ਨ ਘੱਟਦੀ ਹੈ, ਸਾਹ ਲੈਣਾ ਮੁਸ਼ਕਲ ਹੁੰਦਾ, ਪੇਸ਼ੈਂਟ ਕੋਲੈਪਸ ਕਰ ਦਿੰਦੇ। ਸੋ ਅਸੀਂ ਅਗਰ ਸਹੀ ਟਾਈਮ 'ਤੇ ਪਹਿਲੇ ਦਿਨ ਜਾਂ ਦੂਜੇ ਦਿਨ ਹੀ ਅਗਰ ਫੀਵਰ ਹੋਏ ਜਾਂ ਕੋਈ ਪ੍ਰੋਬਲਮ ਹੋਏ ਤਾਂ ਅਸੀਂ ਇਸ ਬਿਮਾਰੀ ਨੂੰ ਪਕੜ ਲਈਏ, ਟੈਸਟ ਕਰਵਾ ਲਈਏ, ਅਤੇ ਸਾਡੇ ਕੋਲ ਸਹੀ ਟਾਈਮ 'ਤੇ ਅਗਰ ਮੈਡੀਸਿਨ ਸ਼ੁਰੂ ਹੋ ਜਾਏ ਤਾਂ ਬਹੁਤ ਜ਼ਿਆਦਾ ਬੈਟਰ ਚਾਂਸਿਸ ਹੋ ਜਾਂਦੇ ਪੇਸ਼ੈਂਟ ਦੇ ਬਿਲਕੁਲ ਠੀਕ ਹੋ ਜਾਏ। ਸੋ ਪਲੀਜ਼ ਕਾਈਂਡਲੀ ਇਸ ਚੀਜ਼ ਦਾ ਬਹੁਤ ਧਿਆਨ ਰੱਖੋ। ਜਿਹੜੀ ਬੜੀ ਇੱਕ ਗਲਤ ਲੋਕਾਂ ਦੇ ਦਿਮਾਗ 'ਚ ਗੱਲ ਬੈਠ ਗਈ ਹੈ ਕਿ ਨਹੀਂ ਜੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਪਲੀਜ਼ ਗੋ ਐਂਡ ਆਸਕ ਦੋਜ਼ ਪੀਪਲ ਜਿਹੜੇ ਇਸ ਚੀਜ਼ ਨੂੰ ਸਫਰ ਕਰਕੇ ਆਏ, ਜਿਹਨਾਂ 'ਚ ਪ੍ਰੋਬਲਮ ਹੋਈ ਹੈ ਉਹ ਹਾਲੇ ਤੱਕ ਵੀ ਉਹਨਾਂ ਨੂੰ ਸਾਹ ਦੀ ਤਕਲੀਫ ਹੋ ਰਹੀ ਹੈ। ਇਸ ਲਈ ਤੁਸੀਂ ਇਹ ਚੀਜ਼ ਨਾ ਸੋਚੋ ਕਿ ਇਹ ਜਿਹੜੀ, ਹਾਂ ਡੈਫੀਨੇਟਲੀ 80% ਜਿਵੇਂ ਅਸੀਂ ਕਹਿੰਦੇ ਹਾਂ ਕਿ 80% ਲੋਕਾਂ ਦੇ ਵਿੱਚ ਸਿਮਟੋਮੈਟਿਕ ਹੈ ਜਾਂ ਹਲਕੇ ਸਿਮਟਮ ਹੁੰਦੇ ਆ, ਲੇਕਿਨ ਜਿਹੜੇ ਬਾਕੀ 20% ਹੈਗੇ ਆ ਉਹ ਜਿਹੜੇ ਉਹਨਾਂ ਵਿੱਚ ਜਿਹੜੀ ਸੀਰੀਅਸ ਕੰਪਲੀਕੇਸ਼ਨਸ ਹੋ ਜਾਂਦੀ ਹੈ। ਔਰ ਤੁਸੀਂ ਦੇਖੋ ਕਿ ਪੰਜਾਬ ਦਾ ਹਾਲੇ ਡੈਥ ਰੇਟ ਕੋਈ ਠੀਕ ਹੈ ਪਰ ਵੀ ਬਹੁਤ ਜ਼ਿਆਦਾ ਘੱਟ ਨਹੀਂ ਹੈਗਾ। ਸੋ ਇਸ ਲਈ ਸਾਨੂੰ ਇਹਨਾਂ ਚੀਜ਼ਾਂ ਦੇ ਵੱਲ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ। ਪਲੀਜ਼ ਇਹ ਨਾ ਸੋਚੋ ਕਿ ਇਹ ਬਿਮਾਰੀ ਨਹੀਂ ਸੀ, ਹੋ ਸਕਦਾ ਤੁਸੀਂ ਯੰਗ ਹੋ, ਤੁਸੀਂ 20-30 ਦੇ ਵਿੱਚੋਂ, ਤੁਹਾਨੂੰ ਇਹ ਪ੍ਰੋਬਲਮ ਘੱਟ ਕਰੇ, ਲੇਕਿਨ ਕਰ ਜਾਓਗੇ ਘਰ ਤੁਹਾਡੇ ਕੋਈ ਪੇਰੈਂਟਸ ਬੈਠੇ ਹੋਣਗੇ, ਕੋਈ ਬਜ਼ੁਰਗ ਬੈਠੇ ਹੋਣਗੇ, ਉਹਨਾਂ ਨੂੰ ਤੁਸੀਂ ਅਗਰ ਸਪੋਜ਼ ਕਰ ਲਓ ਇਹ ਬਿਮਾਰੀ ਦੇ ਦਿੰਦੇ ਹੋ ਤਾਂ ਇੱਕਦਮ ਸੀਰੀਅਸ ਹੋ ਸਕਦੇ ਹੋ। ਉਹਦੇ ਵਿੱਚ ਕੋਈ ਡਾਇਬਿਟਿਕ ਔਰ ਹਾਈ ਹਾਰਟ ਪੇਸ਼ੈਂਟਸ ਵੀ ਹੋ ਸਕਦੇ।